ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਨਿਊਜ਼ ਲੈ ਕੇ ਆਏ ਹਾਂ। ਇਮੀਗ੍ਰੇਸ਼ਨ ਮਿਨਿਸਟਰ ਸ਼ਖਬਰ ਨੇ ਅੱਜ ਇੱਕ ਅਨਾਉਂਸਮੈਂਟ ਕੀਤੀ ਹੈ ਜੋ ਕਿ ਟਰੱਕ ਟਰਾਂਸਪੋਰਟ ਡਰਾਈਵਰਸ ਵਾਸਤੇ ਇੱਕ ਬਹੁਤ ਹੀ ਵਧੀਆ ਨਿਊਜ਼ ਹੈ। ਸੋ ਹੁਣ ਤੋਂ ਜਿਹੜੇ ਹੈਗੇ ਆ ਸਿਲੈਕਸ਼ਨ ਡਰਾਸ ਆਇਆ ਕਰਨਗੇ ਸਟਾਰਟਿੰਗ ਫਰੋਮ ਦ ਅਪਕਮਿੰਗ ਸਮਰ। ਸੋ ਜਿਹੜੇ ਟਾਰਗੇਟਡ ਸਿਲੈਕਸ਼ਨ ਡਰਾਸ ਹੋਣਗੇ ਇਹਦੇ ਵਿੱਚ ਕਾਫੀ ਆਕੂਪੇਸ਼ਨਸ ਐਂਡ ਕੈਟਾਗਰੀਜ਼ ਮੌਜੂਦ ਨੇ, ਜਿਨ੍ਹਾਂ ਵਿੱਚੋਂ ਟਰਾਂਸਪੋਰਟ ਟਰੱਕ ਡਰਾਈਵਰਸ ਇੱਕ ਕੈਟਾਗਰੀ ਹੈ। ਸੋ ਹੁਣ ਜਿਹੜੇ ਵੀ ਟਰਾਂਸਪੋਰਟ ਟਰੱਕ ਡਰਾਈਵਰਸ, ਟ੍ਰੇਲਰ ਡਰਾਈਵਰਸ, ਜਿੰਨੇ ਵੀ ਟਰਾਂਸਪੋਰਟ ਲੋਕਲ ਔਰ ਲੌਂਗ ਹੌਲ ਡਰਾਈਵਰਸ ਨੇ, they all come under this category। ਅਸੀਂ ਇਸ ਵੀਡੀਓ ਦੇ ਨਾਲ ਇੱਕ ਲਿਸਟ ਆਫ ਆਕੂਪੇਸ਼ਨਸ ਟਰਾਂਸਪੋਰਟ ਟਰੱਕ ਡਰਾਈਵਰ ਦੀ ਸ਼ੇਅਰ ਕਰਾਂਗੇ so that you can match your occupation। ਐਂਡ ਜੇਕਰ ਕਿ ਤੁਹਾਡੀ ਵੀ ਆਕੂਪੇਸ਼ਨ ਮੈਚ ਹੁੰਦੀ ਹੈ, do not wait and ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਲਦ ਤੋਂ ਜਲਦ ਬਣਾ ਲਓ। No matter ਤੁਹਾਡਾ ਕਿੰਨਾ ਸਕੋਰ ਬਣਦਾ ਹੈ, still make sure you are in the pool and do not miss this chance। Thank you so much।